ਦੋਸਤੋ, ਕੀ ਤੁਸੀਂ ਕਦੇ ਸੁਣਿਆ ਹੈ ਤਾਓਸ ਹਮ ਦੇ ਬਾਰੇ? ਅਮਰੀਕਾ ਦੇ ਨਿਊ ਮੈਕਸੀਕੋ ਵਿੱਚ ਇੱਕ ਛੋਟੀ ਜਿਹੀ ਜਗ੍ਹਾ ਹੈ ਜਿੱਥੇ ਲੋਕ ਕਹਿੰਦੇ ਹਨ ਕਿ ਉਹਨਾਂ ਨੂੰ ਰਾਤ ਨੂੰ ਇੱਕ ਅਜੀਬ ਹਮ ਦੀ ਆਵਾਜ਼ ਸੁਣਾਈ ਦਿੰਦੀ ਹੈ। ਇਹ ਆਵਾਜ਼ ਬਿਲਕੁਲ ਇੰਜ ਲੱਗਦੀ ਹੈ ਜਿਵੇਂ ਦੂਰੋਂ ਕੋਈ ਇੰਜਨ ਚੱਲ ਰਿਹਾ ਹੋਵੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਮਸ਼ੀਨ, ਜਹਾਜ਼ ਜਾਂ ਕਿਸੇ ਵੀ ਸੋਰਸ ਦੀ ਕਦੇ ਪਛਾਣ ਨਹੀਂ ਹੋਈ। ਕੁਝ ਲੋਕਾਂ ਨੇ ਕਿਹਾ ਇਹ ਧਰਤੀ ਦੇ ਅੰਦਰੋਂ ਆਉਂਦਾ ਸਿਗਨਲ ਹੈ, ਹੋਰਾਂ ਨੇ ਕਿਹਾ ਇਹ ਧਰਤੀ ਤੇ ਰਹਿੰਦੇ ਜੀਵਾਂ ਦਾ ਕੰਮ ਹੈ। ਅੱਜ ਤੱਕ ਕਿਸੇ ਨੂੰ ਨਹੀਂ ਪਤਾ ਲੱਗਿਆ ਕਿ ਇਹ ਰਹੱਸਮਈ ਆਵਾਜ਼ ਆਖਿਰ ਆਉਂਦੀ ਕਿੱਥੋਂ ਹੈ।